सत श्री अकाल दोस्तों, जिहड़े साथी चैनल ते नवें ने चैनल नूं सबसक्राइब जरूर कर लो। लगातार जुड़े हुए साथी वीडियो नूं लाइक कर दिया करो ते वध तों वध शेयर कर दिया करो तां कि वध तों वध साथी अपने नाल जुड़ सकण। तां अज दा 15 अगस्त दा दिन इतिहास दे विच काफ़ी महत्वपूर्ण ते पूरे भारत दे विच इस नूं खुशी दे तौर ते मनाया जा रहा। पंजाब दे विच कई जो सुहिरद लोग ने इस नूं दुखान दे तौर ते मना रहे ने, है ना। तां इस दे पिछे कई कारण ने, कई लोग सी लालची लोगों के कारण उजाड़ा होया, कतलोगारत हुई, तो कुछ नेतावान के कारण भी होया, उन्होंने आपस में कुछ लालच सीगे, है ना। इन्हों असी पढ़ांगे, विचारांगे, सानूं पता लगता गा। पर इस तों पहलां एक फैक्ट तुहाडे नाल सांझा करना चाहांगे कि 15 अगस्त नूं आजादी दिन, इस तों 15 अगस्त 1947 तों पहलां किहड़ा मनाया जांदा सी? 2 मिनट जरा सोचो, किहड़ा मनाया जांदा सीगा, कदों मनाया जाता सी? कमेंट करो साथियों, कदों मनाया जाता सी? आप सवाल करांगे, 30 सवाल अज करांगे ते सवालों के नाल अज आप थोड़ी चर्चा करते रहांगे ते कुछ विचार करांगे आप। पहला मनाया जाता सी 26 जनवरी, 26 जनवरी 1930 तो मनाया जा रहा सी साथियों। इस अगे सवाल भी बनने, तुसीं इह जे याद रखियो कि फैक्टां ते आप गल कर रहे हैं। 1930 तो लाहौर दे विच एक झंडा लहराया गया सी, तां 26 जनवरी नूं हर बार मना रहे सीगे, पर 15 अगस्त नूं ही आज़ादी क्यों दित्ती, की कारण सी? क्योंकि सैकंड वरेगंढ मनाई जा रही सी, जिहड़ा जापान ते अटैक हुई सी उसकी, वह वरेगंढ दे ध्यान में रखते हुए जिहड़ा माउंटबेटन उसने ऐलान किया सीगा, ठीक है। 15 अगस्त नूं ये कई बहुत घट लोगों ने तत्थ पता ने, ये तत्थां नूं असीं पड़चोलना, उन्हां बारे गलबात करनी, चर्चा करनी होंदी है, है ना। तो हुण आपां उही गल कर रहे सीगे कि पंजाब दा कई दुखान के तौर पर मना रहे हैं, पर सानू इस दिन श्रद्धांजलि भेंट करनी चाहिए जिहड़े साडे महान सूरवीर होया, क्रांतिकारी होया, देशभगत होया, जिन्होंने लगातार घालणा दे करके लगातार वह देश नूं आजाद कराउण लई लड़दे रहे, अपनियां कुरबानियां दित्तियां, जिन्हां दे पुत पोते, उन्हां दे औलाद, जो उन्हां दे वंश आ, वह अज दिहाड़ियां करन ते मजबूर आ गए, जिहड़े उस टाइम तलवे चढ़दे रहे, अज वड्डे वड्डे अहुदिआं ते वी विराजमान ने। आपां इह गल्लां कर भी सकते हैं, कि विचार भी कर सकते हैं, बाकी ये नहीं है भी जिहड़ियां ने आज़ादी लई संघर्ष किया वह सारी मजदूरियां कर रहे हैं, वधिया आउंदियां ते भी है, वधिया तरक्कियां च भी ने। चलो आपां इह गल्लबात करदे रहांगे नाल नाल, आपां सवाल शुरू करदे हां ज़्यादा टाइम ना खराब करते हुए। पहला सवाल करदे हां जरा साथियो, काफ़ी सवाल ने, एक सवाल बनते ने, आपां उन्हां चर्चा करांगे। अज का पहला सवाल, आज़ादी के समय ब्रिटेन का प्रधानमंत्री हेठ लिखियां विचों कौन सीगा? कमेंट करो साथियों, ब्रिटेन का प्रधानमंत्री कौन सी आज़ादी के समय? 15 अगस्त 1947 ब्रिटेन का प्रधानमंत्री साथियों सीगा क्लेमेंट एटली। तो इस तो पहला चर्चिल रहा गा, ना चर्चिल नहीं चाहता सीगा, आप इस पर थोड़ी चर्चा कर लेने, चर्चिल नहीं चाहता सीगा कि भारत को पूर्ण तौर पर आज़ाद किया जाए। जी मेन शुरू तो अंग्रेज़ों के एक माइंड थ्यूरी सी विंस्टन चर्चिल की सी कि भारत को वंड दिता जाए, वह पूर्ण तौर पर भारत को कदे आज़ाद करना ही नहीं चाहता सीगा। तो यह लेबर पार्टी का एटली आ गया, इन्होंने सोचा, बाकी इन्हां दीआं बस्तियां सी जिन्नियां, इन्हां दिवालीआपन निकल गया सी बस्तियां दे, ये रख्या नहीं कर पाए जदों दूजा युद्ध होया, है ना, दूजा विश्व युद्ध होया, इस टाइम ये रख्या नहीं कर पाए। तो आराम से मैकडोल्ड ये सारे नूं पता हैगा, ये जुड़िया होया जी कम्यूनल वार्ड नाल, माउंटबेटन इहने जिहड़ा माउंटबेटन प्लैन दित्ता सीगा वंड करन दे, ये भेजिया सीगा एक गवर्नर सीगा, है ना। चर्चिल दी आपां गल करी ली, अगला सवाल अपना हैगा जी दूजा, पहले प्रधानमंत्री जवाहर लाल नेहरू ने 15 अगस्त 1947 लाल किले के किहड़े दरवाजे ते भारतीय राष्ट्रीय झंडा लहराया सी? तो इसका बिल्कुल सही उत्तर है साथियों, लाहौरी गेट, लाहौरी गेट आएगा इसका सही उत्तर, ए ऑप्शन आएगा। अगला सवाल साथियों अपना तीजा, भारतीय स्वतंत्रता दिवस 1947 के जश्न विच हेठ लिखे विचों किसने सहनाई बजाई सी? इह जिहे सवाल पूछे जा सकते हैं लैक्चरर ग्रेडर वगैरह पेपरों च, सहनाई किसने बजाई सी? तो बहुत साथियों को पता है जी, बिस्मिल्ला खान काफ़ी मशहूर ने, बी ऑप्शन आएगा बिस्मिल्ला खान।
सवाल नंबर अगला अपना चौथा, हेठ लिखे विचों किसने भारतीय स्वतंत्रता दिवस 1947 के अधिकारत समागमों में हिस्सा नहीं लिया सी। ते यूपीएससी दे विच आया हुआ सवाल है साथियों, ते मेन जिहड़ा पेपर हुंदा एक्सप्लेन करना हुंदा उस दे विच भी यह सवाल आया होगा, तां इस दा बहुत साथियों नूं पता है सी ऑप्शन आएगा महात्मा गांधी। महात्मा गांधी उस टाइम कलकत्ते सी, उत्थे दंगे हो गए सी, दंगे नूं शांत कर रहे सीगे, सी ऑप्शन आएगा इस दा। अगला सवाल अपना पंजवां, भारत की आज़ादी समय ब्रिटिश बादशाह कौन सी? तो यह सारे दिखी गया जॉर्ज सेमा सीगा, ये याद रखिए जॉर्ज सेमा सीगा, सी ऑप्शन आएगा। अगला सवाल अपना सेमा, एक मिनट, तो आप चर्चा करते हुए इस पर गल की सी भारत की आज़ादी समय हेठ लिखियां विचों केड़ी एक पार्टी यूके दे विच सत्ता दे विच सी, इंग्लैंड दे विच सत्ता दे विच सीगी? तां जे वह पार्टी सत्ता दे विच नहीं आउंदी, मेरा मानना यह है कि भारत नूं आज़ाद स्थिति होर टाइम लग जाना सी, वो पार्टी की बदौलती जे चर्चली लगातार रहिंदा ना तो वह स्थिति भारत आज़ाद नहीं हो सकता सीगा। बहुत साथी कहिंदे ने कि दूजी विश्व जंग दे कारण, दूजे विश्व युद्ध के कारण अंग्रेज़ां दिवालियापन निकल गया, इस कारण भारत को आज़ाद करना ही पाया, पर इस दे पिछे घालना भी रही है साडे देश भगतों, असीं किवें विसार सकते हैं, है ना, उन्हां सारयां दा योगदान आ। पर इस तो बाद लेबर पार्टी दी भी एक खुल दिली हैगी, इस तो बाद साडे नेतावां जिहड़े चंगे नेता भी सीगे माड़े भी सीगे, ठीक है, कुछ लालची सीगे, नेतावां दा भी योगदान हैगा, है ना, उन्हां सारयां दी बदौलत आज़ादी मिली हैगी। तां पर आज़ादी दे विच होर लेट हो सकदे सी जे चर्चिल रहिंदा, चर्चिल बंड ही पाउणा चाहुंदा सी, बंड दा मेन फॉर्मूला मैं पहले ही कहा सीगा वो चर्चिल दी सीगा। तां इस ते उस टाइम लेबर पार्टी सीगी, ठीक है, ये ठीक सी ये पार्टी, तो यह अपनी आप पहले गल कर चुके हैं बस्तियां दी, उस तरह जिहड़ा चर्चिल दे टाइम च उन्हां दी रख्या नहीं कर पाई दूजी विश्व युद्ध दे विच, तां करके भी आज़ादी देनी पई। बहुत बस्तियां आज़ाद हुईयां, पंज हुईयां ने 15 अगस्त नहीं। ते अगला सवाल सत्तवां, भारत का राष्ट्रीय झंडा किसने तैयार किया सी? राष्ट्रीय झंडा किसने तैयार किया साथियों? तो यह सारे साथियों को पता ही है बंगाली वेंकैया आ, ये ऑप्शन सही है इसका। सवाल नंबर 8, भारतीय स्वतंत्रता एक्ट किस साल पास होया सी? तो यह एक्ट पास होया साथियों कमेंट करो फटाफट, जुलाई 1947 नूं होया है पास, जुलाई 1947। सवाल नंबर 9 एंड ते आपां तुसीं याद भी करवा दिओ, पाकिस्तान नाल संबंधित आपां एक गल करांगे थोड़ी जी चर्चा करांगे उसते, वैसे सवालों च भी कर सकते हैं। हेठां दित्ते विचों किसने भारतीय स्वतंत्रता लई डिक्की वर्ड प्लान तैयार किया सी? ये तैयार किया साथियों माउंटबैटन ने, बी आएगा इसका लॉर्ड माउंटबैटन ने, डिक्की वर्ड प्लान। सवाल नंबर 10, 1947 इंडियन नैशनल कांग्रेस के दिल्ली सैशन की प्रधानगी किसने की सी? दिल्ली सैशन के प्रधानगी किने की 1947 दे विच? तो यह की है साथियों फटाफट कमेंट करया करो किसने की है। तो इसे की प्रधानगी जी जे वी किरपलानी ने, डी ऑप्शन आएगा। अगला सवाल अपना 11वां, कांग्रेस कमेटी दी मीटिंग विच वंड बारे मता पास करन नूं हेठ लिखे विचों किसने संप्रदायिकता दे हक विच राष्ट्रवाद दा समर्पण वजों लिया सीगा? सरेंडर ऑफ द नैशनलिज्म इन फेवर ऑफ कम्यूनलिज्म, तां इह किसने कहा सी, किसने इह गल किहदे नाल संबंधित है जी? ये संबंधित आ साथियों डॉक्टर किचलव, डी आएगा डॉक्टर किचलव। अगला सवाल अपना 12वां, मौलाना आज़ाद ने किस दिन नूं काला दिवस वजों
ਮਨਾਉਣ ਦਾ ਫੈਸਲਾ ਕੀਤਾ। ਮੌਲਾਨਾ ਆਜ਼ਾਦ ਨੇ ਕਿਸ ਦਿਨ ਨੂੰ ਕਾਲਾ ਦਿਵਸ ਕਿਹਾ ਸੀ? ਇਹ ਵੀ ਬਣ ਸਕਦਾ ਸਵਾਲ, ਹੈ ਨਾ। ਤਾਂ ਇਹ 16 ਅਗਸਤ ਨੂੰ ਕਿਹਾ ਸੀ ਸਾਥੀਓ, ਸੀ ਆਏਗਾ ਇਸਦਾ 16 ਅਗਸਤ। ਸਵਾਲ ਨੰਬਰ ਅਗਲਾ ਆਪਣਾ ਹੈਗਾ ਜੀ 13। 1947 ਵਿੱਚ ਕਾਂਗਰਸ ਦੇ ਇਜਲਾਸ ਵਿੱਚ ਦੇਸ਼ ਦੀ ਵੰਡ ਨੂੰ ਸਵੀਕਾਰ ਕਰਨ ਦਾ ਪ੍ਰਸਤਾਵ ਕਿਸਨੇ ਪੇਸ਼ ਕੀਤਾ ਸੀ? ਇਹ ਬਹੁਤ ਸਾਥੀਆਂ ਲਈ ਨਵਾਂ ਸਵਾਲ ਹੋ ਸਕਦਾ ਹੈਗਾ। ਇੱਕ ਯਾਦ ਰੱਖਿਓ ਸਾਥੀਓ, ਜਿਨ੍ਹਾਂ ਸੀ ਨਾ, ਜਿਹੜਾ ਜਿਨ੍ਹਾਂ ਇਸ ਦੇ ਵਿੱਚ ਨਹੀਂ ਹੈਗਾ ਵੈਸੇ, ਜਿਨ੍ਹਾਂ ਸ਼ੁਰੂ ਤੋਂ ਕਾਂਗਰਸ ਦਾ ਵੀ ਮੈਂਬਰ ਰਿਹਾ ਹੈਗਾ, ਤਾਂ ਉਹ ਸ਼ੁਰੂ ਤੋਂ ਇੱਕ ਇੰਨਾ ਸੰਪਰਦਾਇਕਤ ਵੀ ਨਹੀਂ ਸੀਗਾ, ਕਮਿਊਨਲ ਨਹੀਂ ਸੀਗਾ ਇੰਨਾ ਸੰਪਰਦਾਇਕਤਾ ਫੈਲਾਉਣ ਦੇ ਵਿੱਚ। ਤਾਂ ਹੌਲੀ ਹੌਲੀ ਕਿਵੇਂ ਉਹਦਾ ਮਾਇੰਡ ਚੇਂਜ ਹੋਇਆ, ਕਿਵੇਂ ਸੱਤਾ ਦੇ ਵਿੱਚ ਆਉਂਦੇ ਹੀ ਬੰਦੇ ਦਾ ਦਿਮਾਗ ਖਰਾਬ ਹੋ ਜਾਂਦਾ, ਹੈ ਨਾ। ਤਾਂ ਇਸਦਾ 13 ਦਾ ਸੀ ਆਏਗਾ, ਜਿਹੜਾ ਕਾਂਗਰਸ ਦੇ ਇਜਲਾਸ ਵਿੱਚ ਦੇਸ਼ ਦੀ ਵੰਡ ਨੂੰ ਸਵੀਕਾਰ ਕਰਨ ਦਾ ਪ੍ਰਸਤਾਵ ਕੀਤਾ ਸੀ ਗੋਬਿੰਦ ਵੱਲਭ ਪੰਤ ਨੇ। ਸਵਾਲ ਨੰਬਰ 14। 20 ਫਰਵਰੀ 1947 ਨੂੰ ਪ੍ਰਧਾਨ ਮੰਤਰੀ ਐਟਲੀ ਨੇ ਬ੍ਰਿਟਿਸ਼ ਸਰਕਾਰ ਦੇ ਭਾਰਤ ਤੋਂ ਪਿੱਛੇ ਹਟਣ ਦੇ ਫੈਸਲੇ ਦਾ ਐਲਾਨ ਕਦੋਂ ਕੀਤਾ ਸੀਗਾ? ਵੀ ਕਦੋਂ ਪਿੱਛੇ ਹਟ ਜੇ, ਇਹ ਕਦੋਂ ਕਿਹਾ ਸੀਗਾ ਐਟਲੀ ਨੇ, ਲੇਬਰ ਪ੍ਰਧਾਨ ਮੰਤਰੀ ਸੀ। 20 ਫਰਵਰੀ 1947 ਨੂੰ ਕਿਹਾ ਸੀਗਾ ਕਿ ਅਸੀਂ ਆਹ ਡੇਟ ਨੂੰ ਪਿੱਛੇ ਹਟ ਜਾਵਾਂਗੇ। ਤਾਂ ਇਹ ਜੂਨ 1948 ਨੂੰ ਪਿੱਛੇ ਹਟਣ ਬਾਰੇ ਕਿਹਾ ਸੀ ਇਹਨਾਂ ਨੇ, ਇਹ ਆਪਸ਼ਨ ਆਏਗਾ ਇਸਦਾ। ਸਵਾਲ ਨੰਬਰ ਅਗਲਾ ਆਪਣਾ 15। ਜਵਾਹਰ ਲਾਲ ਨਹਿਰੂ ਤੋਂ ਬਾਅਦ 15 ਅਗਸਤ 1947 ਦੀ ਅੱਧੀ ਰਾਤ ਨੂੰ ਸੰਸਦ ਨੂੰ ਸੰਬੋਧਨ ਕਰਨ ਵਾਲੇ ਬੁਲਾਰਿਆਂ ਵਿੱਚੋਂ ਇੱਕ ਕੌਣ ਸੀ ਜਿਹੜੇ ਨੀਚੇ ਦਿੱਤੇ ਆ? ਤਾਂ ਇੱਕ ਬੁਲਾਰਾ ਸਾਥੀ ਉਹਨਾਂ ਵਿੱਚੋਂ ਸੀ ਸਰਵਪੱਲੀ ਰਾਧਾ ਕ੍ਰਿਸ਼ਨਨ, ਸੀ ਆਪਸ਼ਨ ਆਏਗਾ ਇਸਦਾ। ਅਗਲਾ ਸਵਾਲ ਆਪਣਾ 16। ਜਦੋਂ ਭਾਰਤ ਆਜ਼ਾਦ ਹੋਇਆ ਉਸ ਸਮੇਂ ਕਾਂਗਰਸ ਦਾ ਪ੍ਰਧਾਨ ਕੌਣ ਸੀ? ਤਾਂ ਉਸ ਟਾਈਮ JB ਕਿਰਪਲਾਨੀ ਪ੍ਰਧਾਨ ਸੀ ਕਾਂਗਰਸ ਦਾ, ਡੀ ਆਪਸ਼ਨ ਆਏਗਾ। ਅਗਲਾ ਸਵਾਲ ਆਪਣਾ 17। 1947 ਵਿੱਚ 3 ਨੂੰ ਛੱਡ ਕੇ 532 ਰਿਆਸਤਾਂ ਭਾਰਤ ਵਿੱਚ ਸ਼ਾਮਲ ਹੋ ਗਈਆਂ। ਹੇਠ ਲਿਖਿਆਂ ਵਿੱਚੋਂ ਜਿਹੜੀਆਂ 3 ਛੱਡੀਆਂ ਨੇ ਰਿਆਸਤਾਂ, ਉਹ ਉਹਨਾਂ ਵਿੱਚੋਂ ਇੱਕ ਰਿਆਸਤ ਕਿਹੜੀ ਨਹੀਂ ਸੀ? ਤਾਂ ਇਸਦਾ B ਆਏਗਾ ਸਾਥੀਓ, ਭਾਵਨਗਰ। ਨਹੀਂ ਨਹੀਂ ਜੂਨਾਗੜ੍ਹ, ਹੈਦਰਾਬਾਦ, ਭਾਵਨਗਰ, ਇਹ 3 ਤਾਂ ਸੀਗੀਆਂ, ਇਹਦੇ ਵਿੱਚ 3 ਨੂੰ ਛੱਡ ਕੇ ਕਸ਼ਮੀਰ ਆਏਗਾ। ਹੇਠ ਲਿਖੀਆਂ ਵਿੱਚ 3 ਰਿਆਸਤਾਂ ਵਿੱਚ ਕਿਹੜੀ ਨਹੀਂ ਸੀ? ਕਸ਼ਮੀਰ, D ਆਏਗਾ ਇਹਦਾ ਸਾਥੀਓ। ਦੇਖਦੇ ਹਾਂ ਆਪਣਾ ਆਪਸ਼ਨ ਸਹੀ ਕੀ ਹੈਗਾ। ਹਾਂ, D ਆਏਗਾ, D ਆਪਸ਼ਨ ਸਹੀ ਹੈ। ਅਗਲਾ ਸਵਾਲ ਆਪਣਾ ਹੈਗਾ ਜੀ 18। ਆਜ਼ਾਦੀ ਤੋਂ ਪਹਿਲਾਂ ਸੁਤੰਤਰਤਾ ਦਿਵਸ ਅਣਅਧਿਕਾਰਤ ਤੌਰ 'ਤੇ ਕਦੋਂ ਮਨਾਇਆ ਜਾਂਦਾ ਜੀ? ਸ਼ੁਰੂ 'ਚ ਆਪਾਂ ਕਾਫੀ ਚਰਚਾ ਕਰਕੇ ਆਏ ਹਾਂ ਇਸ 'ਤੇ, ਸਟਾਰਟਿੰਗ 'ਤੇ ਆਪਾਂ ਕੀਤੀ ਸੀ ਕਿ ਸ਼ੁਰੂ 'ਤੇ ਆਪਾਂ ਕਿਹਾ ਸੀ ਨਾ 26 ਜਨਵਰੀ ਦਾ ਸਾਰਿਆਂ 'ਚ ਹੀ ਹੈਗਾ ਨਾ, 26 ਜਨਵਰੀ ਤੋਂ ਹੀ ਜਿਹੜਾ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਸੀ, ਲਗਾਤਾਰ ਝੰਡਾ ਲਹਿਰਾਇਆ ਜਾ ਰਿਹਾ ਸੀਗਾ। ਤਾਂ 26 ਜਨਵਰੀ ਨੂੰ ਬਾਅਦ ਦੇ ਵਿੱਚ ਅਸੀਂ ਜਦੋਂ ਆਜ਼ਾਦੀ ਦੇ ਤੌਰ 'ਤੇ ਮਨਾ ਰਹੇ ਸੀ, ਤਾਂ ਗਣਤੰਤਰਤਾ ਦਿਵਸ ਦੇ ਤੌਰ 'ਤੇ ਨੂੰ ਅਸੀਂ ਮਨਾ ਉਹ ਕਰ ਲਿਆ ਸੀ। 26 ਨਵੰਬਰ ਨੂੰ ਸੰਵਿਧਾਨ ਬਣ ਗਿਆ ਸੀਗਾ, ਤਾਂ ਉਦੋਂ ਛੇਤੀ ਉਹਨੂੰ ਲਾਗੂ ਨਹੀਂ ਕੀਤਾ, ਲਾਗੂ ਸੀ 26 ਜਨਵਰੀ ਨੂੰ ਤਾਂ ਕੀਤਾ ਸੀ ਕਿਉਂਕਿ ਲਗਾਤਾਰ ਅਸੀਂ ਆਜ਼ਾਦੀ ਦਿਵਸ ਮਨਾਉਂਦੇ ਆ ਰਹੇ ਸੀ 1947 ਤੋਂ ਪਹਿਲਾਂ, ਇਸ ਲਈ 26 ਜਨਵਰੀ ਨੂੰ ਗਣਤੰਤਰਤਾ ਦਿਵਸ ਮਨਾਉਣਾ ਸ਼ੁਰੂ ਕੀਤਾ ਸੀਗਾ, ਸੰਵਿਧਾਨ ਲਾਗੂ ਕੀਤਾ ਸੀਗਾ। ਤਾਂ ਇਹ ਅਣਅਧਿਕਾਰਤ ਤੌਰ 'ਤੇ 26 ਜਨਵਰੀ 1930 ਤੋਂ ਮਨਾਇਆ ਜਾ ਰਿਹਾ ਸੀਗਾ, 1930 ਤੋਂ ਲੈ ਕੇ 1947 ਤੱਕ, ਡੀ ਆਪਸ਼ਨ ਆਏਗਾ ਇਸਦਾ। ਸਵਾਲ ਨੰਬਰ 19। 14-15 ਅਗਸਤ 1947 ਦੀ ਅੱਧੀ ਰਾਤ ਨੂੰ ਆਰਜ਼ੀ ਤੌਰ 'ਤੇ ਹੇਠ ਲਿਖਿਆਂ ਵਿੱਚੋਂ ਕਿਸਨੇ ਪ੍ਰਭੂ ਸੱਤਾ ਗ੍ਰਹਿਣ ਕੀਤੀ ਸੀ? ਪ੍ਰਭੂ ਸੱਤਾ ਸਾਥੀਓ ਗ੍ਰਹਿਣ ਕੀਤੀ ਸੀਗੀ ਸੰਵਿਧਾਨ ਸਭਾ ਨੇ, ਸੀ ਆਪਸ਼ਨ ਆਏਗਾ। ਬਣ ਗਈ ਸੀ ਸੰਵਿਧਾਨ ਸਭਾ ਪਹਿਲੇ।
ਇਹ 6 ਦਸੰਬਰ ਨੂੰ ਵੈਸੇ ਬਣ ਗਈ ਸੀਗੀ ਅਤੇ ਪਹਿਲੀ ਬੈਠਕ 9 ਦਸੰਬਰ 1946 ਨੂੰ ਹੋਈ ਸੀ। ਅਗਲਾ ਸਵਾਲ ਆਪਣਾ ਹੈਗਾ ਜੀ 20ਵਾਂ, 22 ਦਸੰਬਰ 1949 ਨੂੰ ਆਜ਼ਾਦੀ ਦਿਵਸ ਮਨਾਉਣ ਦੀ ਤਾਕੀਦ ਕਿਸਨੇ ਕੀਤੀ ਸੀ? ਹੁਣ ਦੇਖੋ ਪਾਕਿਸਤਾਨ ਦੇ ਵਿੱਚ 22 ਦਸੰਬਰ ਪਹਿਲਾਂ ਮਨਾਈ ਜਾ ਰਹੀ ਸੀਗੀ ਅਤੇ ਉਹ ਅੱਜ ਦੇ ਟਾਈਮ 'ਚ 14 ਅਗਸਤ ਨੂੰ ਹੁਣ ਆਜ਼ਾਦੀ ਦਿਵਸ ਦੇ ਤੌਰ 'ਤੇ ਮਨਾਉਂਦੇ ਨੇ, ਹੈ ਨਾ। ਤਾਂ ਇਸ ਦਾ ਇਹ ਤਾਕੀਦ ਕੀਤੀ ਸੀ ਮੁਹੰਮਦ ਅਲੀ ਜਿਨ੍ਹਾਂ ਨੇ, ਇਹ ਆਪਸ਼ਨ ਆਏਗਾ। ਅਤੇ ਇੱਕ ਗੱਲ ਹੋਰ, ਮੁਹੰਮਦ ਅਲੀ ਜਿਨ੍ਹਾਂ ਦਾ ਜਿਹੜਾ ਪਾਕਿਸਤਾਨ ਦਾ ਥਾਊਟ ਇਹਦਾ ਨਹੀਂ ਸੀਗਾ, ਪਾਕਿਸਤਾਨ ਦਾ ਥਾਊਟ ਜਿਹੜੇ ਜਗੀਰਦਾਰ ਸੀ ਯੂਪੀ ਦੇ ਜਗੀਰਦਾਰਾਂ ਦਾ ਸੀ ਸਾਥੀਓ। ਯੂਪੀ ਦੇ ਜਗੀਰਦਾਰ ਸ਼ੁਰੂ ਤੋਂ ਹੀ ਇੱਕ ਅਲੱਗ ਦੇ ਤੌਰ 'ਤੇ ਪਾਕਿਸਤਾਨ ਚਾਹੁੰਦੇ ਸੀ ਅਲੱਗ, ਅਤੇ ਇੱਕ ਕਿਉਂਕਿ ਉਹਨਾਂ ਕੋਲ ਵੱਡੀਆਂ ਵੱਡੀਆਂ ਜਗੀਰਾਂ ਸੀ, ਆਪਣਾ ਇੱਕ ਚੌਧਰ ਚਾਹੁੰਦੇ ਸੀਗੇ ਧਰਮ ਦੇ ਆਧਾਰ 'ਤੇ। ਤਾਂ ਉਹਨਾਂ ਦੇ ਇੱਕ ਪਲੈਨ ਸੀ, ਇਹ ਪਲੈਨ ਉਹਨਾਂ ਲਈ ਤਾਂ ਕਾਮਯਾਬ ਨਹੀਂ ਹੋਇਆ ਸੀ, ਨਹੀਂ ਹੋ ਪਾਇਆ। ਅਤੇ ਸ਼ੁਰੂ ਤੋਂ ਇਹੀ ਪਲੈਨ ਸੀ ਕਿ ਪਾਕਿਸਤਾਨ ਤੋਂ ਇੱਧਰ ਤੱਕ ਯੂਪੀ ਤੱਕ ਇੱਧਰ ਸਾਰਾ, ਹੈ ਨਾ, ਇਹ ਸਾਰਾ ਏਰੀਆ ਇਹ ਪਾਕਿਸਤਾਨ ਦੇ ਵਿੱਚ ਸ਼ਾਮਿਲ ਕਰ ਲਿਆ ਜਾਵੇ। ਪਰ ਇਹ ਪਾਕਿਸਤਾਨ ਦੇ ਵਿੱਚ ਐਂਡ ਦੇ ਨਹੀਂ ਸ਼ਾਮਿਲ ਕੀਤਾ ਗਿਆ, ਫਿਰੋਜ਼ਪੁਰ ਤੱਕ ਹੀ ਰਹਿ ਗਿਆ, ਹੈ ਨਾ। ਇਹ ਜਿਹੜਾ ਏਰੀਆ ਉਹਨਾਂ ਦਾ ਸਾਰਾ ਫੇਲ ਹੋ ਗਿਆ, ਉਹ ਉੱਥੇ ਹੀ ਰਹਿ ਗਏ ਜਿਹੜੇ ਜਗੀਰਦਾਰ ਸੀ ਜਿਨ੍ਹਾਂ ਨੇ ਇਹ ਏਰੀਆ ਲੈ ਕੇ ਆਏ ਸੀਗੇ, ਯੂਪੀ ਦੇ ਜਗੀਰਦਾਰ ਸੀ ਜਿਹੜੇ। ਅਤੇ ਬਾਅਦ ਦੇ ਵਿੱਚ ਮੁਹੰਮਦ ਅਲੀ ਜਿਨ੍ਹਾਂ ਤਾਂ ਬਸ ਐਟ ਏ ਟਾਈਮ ਉਹਨਾਂ ਨੂੰ ਤਾਂ ਇੱਕ ਮੌਕਾ ਹੀ ਮਿਲਿਆ ਸੀਗਾ, ਉਹ ਮੌਕੇ ਇਹਨਾਂ ਨੇ ਸੰਭਾਲ ਲਿਆ। ਸ਼ੁਰੂ ਤੋਂ ਇਹ ਸੈਕੂਲਰ ਸੀਗਾ, ਇਹ ਕਾਂਗਰਸ ਦੇ ਵਿੱਚ ਸ਼ਾਮਿਲ ਸੀਗਾ, ਅਤੇ ਸ਼ੁਰੂ ਤੋਂ ਇਹ ਆਈਡੀਆ ਇਹਦਾ ਬਿਲਕੁਲ ਹੀ ਨਹੀਂ ਸੀਗਾ ਮੁਹੰਮਦ ਅਲੀ ਜਿਨ੍ਹਾਂ ਦਾ। ਹੌਲੀ ਹੌਲੀ ਦੇ ਵਿਚਾਰ ਚੇਂਜ ਹੋਏ ਸੀਗੇ। ਸਵਾਲ ਨੰਬਰ 21, ਲਾਰਡ ਮਾਊਂਟਬੈਟਨ ਨੇ 15 ਅਗਸਤ ਨੂੰ ਭਾਰਤ ਦੇ ਸੁਤੰਤਰਤਾ ਦਿਵਸ ਵਜੋਂ ਕਿਉਂ ਚੁਣਿਆ ਸੀਗਾ? ਆਪਾਂ ਇਸ 'ਤੇ ਵੀ ਸ਼ੁਰੂ ਤੋਂ ਚਰਚਾ ਕੀਤੀ ਸੀ, ਕਿਉਂ ਚੁਣਿਆ ਸੀਗਾ? ਪੰਦਰਾਂ ਅਗਸਤ 1947 ਨੂੰ ਭਾਰਤ ਦੇ ਸੁਤੰਤਰਤਾ ਦਿਵਸ ਵਜੋਂ ਕਿਉਂ ਚੁਣਿਆ ਸੀ? ਆਪਾਂ ਸ਼ੁਰੂ ਤੋਂ ਗੱਲ ਕੀਤੀ ਸੀ ਕਿ ਕਿਉਂਕਿ, ਚਲੋ ਆਪਾਂ ਟਾਈਮ ਦੇ ਦਿੰਦੇ ਹਾਂ, ਡੀ ਆਏਗਾ ਸਾਥੀ ਇਸਦਾ, ਕਿਉਂਕਿ ਇਹ ਦਿਨ ਜਪਾਨ ਦੀਆਂ ਸਹਿਯੋਗੀ ਫੌਜਾਂ ਦੇ ਸਮਰਪਣ ਦੀ ਦੂਜੀ ਵਰ੍ਹੇਗੰਢ ਸੀਗੀ, ਇਸ ਕਰਕੇ ਇਹ ਦਿਨ ਚੁਣਿਆ ਸੀ 15 ਅਗਸਤ ਨੂੰ ਸੁਤੰਤਰਤਾ ਦਿਵਸ ਵਜੋਂ ਲਾਰਡ ਮਾਊਂਟਬੈਟਨ ਨੇ। ਤਾਂ ਪਹਿਲਾਂ ਆਪਾਂ, ਮੈਂ ਕਿਹਾ ਹੈਗਾ 26 ਜਨਵਰੀ ਨੂੰ ਆਪਾਂ ਸੁਤੰਤਰਤਾ ਦਿਵਸ ਮਨਾਉਂਦੇ ਰਹੇ ਸੀਗੇ, ਠੀਕ ਹੈ। ਇਹ ਆਪਾਂ ਉਹਨਾਂ ਦਾ ਦਿੱਤਾ ਹੋਇਆ ਦਿਨ ਹੀ ਮਨਾ ਰਹੇ ਹਾਂਗੇ, ਠੀਕ ਹੈ, ਆਪਣੀ ਇੱਕ ਕਲਪਨਾ ਜੀ। ਚਲੋ ਸਵਾਲ ਨੰਬਰ 22, ਆਪਣੀ ਇੱਕ ਸੋਚ ਆ ਸਾਰਿਆਂ ਦੀ, ਆਪਣਾ ਇੱਕ ਆਧਾਰ ਆ ਸਾਰਿਆਂ ਦਾ। ਸਵਾਲ ਨੰਬਰ 22 ਕਰਦੇ ਹਾਂ, ਭਾਰਤ ਦਾ ਰਾਸ਼ਟਰੀ ਝੰਡਾ ਪਹਿਲੀ ਵਾਰ ਕਦੋਂ ਅਤੇ ਕਿੱਥੇ ਲਹਿਰਾਇਆ ਗਿਆ ਸੀ? ਭਾਰਤ ਦਾ ਰਾਸ਼ਟਰੀ ਝੰਡਾ ਪਹਿਲੀ ਵਾਰ ਲਹਿਰਾਇਆ ਗਿਆ ਸੀਗਾ 7 ਅਗਸਤ 1906 ਨੂੰ। ਹੁਣ 7 ਅਗਸਤ 1906 ਦੋ ਆਪਸ਼ਨਾਂ ਦੇ ਵਿੱਚ ਹੈ, ਕਿੱਥੇ ਲਹਿਰਾਇਆ ਗਿਆ ਸੀ? ਪਾਰਸੀ ਬਗਾਨ ਸਕਵਾਇਰ ਕੋਲਕੱਤੇ ਦੇ ਵਿੱਚ। ਡੀ ਆਏਗਾ ਇਸਦਾ, ਡੀ ਸਹੀ ਹੈ ਜੀ। ਸਵਾਲ ਨੰਬਰ 23, ਪ੍ਰਸਿੱਧ ਟ੍ਰਿਸਟ ਵਿਦ ਡਿਸਟਨੀ ਭਾਸ਼ਣ ਕਦੋਂ ਅਤੇ ਕਿੱਥੇ ਦਿੱਤਾ ਗਿਆ ਸੀ? ਇਹ ਭਾਸ਼ਣ 14-15 ਅਗਸਤ 1947 ਦੀ ਅੱਧੀ ਰਾਤ ਨੂੰ ਦਿੱਲੀ ਵਿੱਚ ਦਿੱਤਾ ਗਿਆ ਸੀ ਸਾਥੀਓ, ਟ੍ਰਿਸਟ ਵਿਦ ਡਿਸਟਨੀ ਭਾਸ਼ਣ 14-15 ਅਗਸਤ 1947 ਦੀ ਅੱਧੀ ਰਾਤ ਨੂੰ ਦਿੱਲੀ ਵਿੱਚ। ਬੀ ਆਪਸ਼ਨ ਇਸ ਦਾ ਸਹੀ ਆ। ਅਗਲਾ ਸਵਾਲ ਆਪਣਾ 24ਵਾਂ, ਭਾਰਤ ਤੋਂ ਇਲਾਵਾ ਕਿੰਨੇ ਦੇਸ਼ 15 ਅਗਸਤ ਨੂੰ ਆਪਣਾ ਸੁਤੰਤਰਤਾ ਦਿਵਸ ਮਨਾਉਂਦੇ ਹਨ? ਮੈਂ ਇਸ 'ਤੇ ਗੱਲ ਕਰਦਾ ਕਰਦਾ ਇੱਕ ਗੱਲ ਕੀਤੀ ਸੀਗੀ, ਅਤੇ ਜੇ ਤੁਸੀਂ ਧਿਆਨ ਨਾਲ ਲੈਕਚਰ ਸੁਣ ਰਹੇ ਹੋ, ਕਾਫੀ ਸਵਾਲ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਜਾਂਦੇ ਆ ਨਾ, ਆਪਾਂ ਕਿਤੇ ਨਾ ਕਿਤੇ ਚਰਚਾ ਕਰਦੇ ਇਸ 'ਤੇ ਗੱਲ ਕਰ ਹੀ ਲੈਂਦੇ ਹੁੰਦੇ ਹੈਗੇ। ਮੈਂ ਜਦੋਂ ਗੱਲ ਕਰ ਰਿਹਾ ਸੀ ਕਿ ਕਾਫੀ ਬਸਤੀਆਂ ਉਸ ਟਾਈਮ ਆਜ਼ਾਦ ਹੋਈਆਂ ਸੀਗੀਆਂ, ਕਿਉਂਕਿ ਦਿਵਾਲੀਆਪਣ ਨਿਕਲ ਗਿਆ ਸੀਗਾ, ਅਤੇ ਬਾਕੀ ਲੇਬਰ ਪਾਰਟੀ ਦੇ ਇੱਕ ਉਦਾਰ ਦਿਲ ਵੀ ਕਹਿ ਸਕਦੇ ਹਾਂ,
ਜੇ ਆਪਾਂ ਪਹਿਲਾਂ ਕਿਹਾ ਸੀ ਜਿਵੇਂ ਚਰਚ ਲਈ ਰਹਿੰਦਾ ਤਾਂ ਬਹੁਤ ਦੇਰ ਲੇਟ ਹੋ ਜਾਂਦੇ ਆਜ਼ਾਦ ਹੋਣ 'ਤੇ। ਆਜ਼ਾਦ ਜ਼ਰੂਰ ਹੁੰਦੇ ਕਿਉਂਕਿ ਲਗਾਤਾਰ ਘਾਲਣਾ ਕਰ ਰਹੇ ਸੀਗੇ, ਬਹੁਤ ਟਾਈਮ ਲੱਗਿਆ, ਭਾਰਤ ਨੂੰ ਵੀ 200 ਸਾਲ ਗੁਲਾਮ ਰਿਹਾ ਹੈਗਾ ਅੰਗਰੇਜ਼ਾਂ ਦਾ। ਤਾਂ 15 ਅਗਸਤ ਨੂੰ ਹੋਏ ਸੀ ਪੰਜ ਸਾਥੀ, ਉਹ ਪੰਜ ਕਿਹੜੇ ਕਿਹੜੇ ਕਦੋਂ ਕਦੋਂ ਆਜ਼ਾਦ ਹੋਏ ਹੈਗੇ 15 ਅਗਸਤ ਦੀ ਡੇਟ ਨੂੰ? ਤਾਂ 1866 15 ਅਗਸਤ ਲਿਚਟਨ ਸਟਾਇਨ ਇੱਕ ਦੇਸ਼ ਸੀਗਾ, ਇਹ 1866 ਨੂੰ ਹੋਇਆ। ਤਾਂ 1945 ਨੂੰ ਦੋ ਦੇਸ਼ ਬਣ ਗਏ, ਦੱਖਣੀ ਕੋਰੀਆ ਅਤੇ ਨੌਰਥ ਕੋਰੀਆ, ਠੀਕ ਹੈ। 15 ਅਗਸਤ 1945 ਨੂੰ ਆਜ਼ਾਦ ਹੁੰਦੇ ਆ। 15 ਅਗਸਤ 1960 ਨੂੰ ਕਾਂਗੋ ਅਤੇ 15 ਅਗਸਤ 1971 ਨੂੰ ਬਹਿਰੀਨ ਆਜ਼ਾਦ ਹੋਇਆਗੇ। ਤਾਂ ਇਹ ਆਪਾਂ ਐਡੀਸ਼ਨਲ ਤੌਰ 'ਤੇ ਵੈਸੇ ਹੀ ਤੁਹਾਡੇ ਨਾਲ ਤੱਥ ਸਾਂਝੇ ਕਰ ਦਿੱਤੇ ਹੈਗੇ। ਸੋਰੀ ਸਾਥੀਓ, ਇੱਕ ਮਿੰਟ, ਸਾਰਿਆਂ ਨੂੰ ਪਤਾ ਲੱਗ ਹੀ ਗਿਆ ਵੈਸੇ। 25ਵਾਂ ਸਵਾਲ, 15 ਅਗਸਤ 1947 ਨੂੰ ਕਿਹੜਾ ਦਿਨ ਸੀ? ਇਹ ਸ਼ੁੱਕਰਵਾਰ ਸੀ ਸਾਥੀ, ਉਸ ਦਿਨ ਵੀ ਪੁੱਛਿਆ ਜਾ ਸਕਦਾ ਕਿ 15 ਅਗਸਤ ਨੂੰ 1947 ਨੂੰ ਜਦੋਂ ਆਜ਼ਾਦੀ ਦਿਹਾੜਾ ਮਾਊਂਟਬੈਟਨ ਨੇ ਦਿਨ ਘੋਸ਼ਿਤ ਕੀਤਾ ਸੀ, ਤਾਂ ਇਹ ਦਿਨ ਕਿਹੜਾ ਸੀ ਉਸ ਦਿਨ? ਇਹ ਸ਼ੁੱਕਰਵਾਰ ਦਿਨ ਸੀ ਸਾਥੀਓ। ਸਵਾਲ ਨੰਬਰ 26, ਚਰਚਲ ਦੀ ਯੋਜਨਾ ਨੂੰ ਭਾਰਤ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਸੀਗਾ ਚਰਚਲ ਦੀ ਯੋਜਨਾ ਦੇ ਅਨੁਸਾਰ? ਮੈਂ ਸ਼ੁਰੂ ਦੀ ਗੇਰ ਕਹਿ ਰਿਹਾ ਸੀਗਾ ਚਰਚਲ ਵੰਡ ਦੇ ਪੱਖ ਦੇ ਵਿੱਚ ਸੀਗਾ ਸ਼ੁਰੂ ਤੋਂ, ਵੰਡ ਉਹ ਆਜ਼ਾਦ ਕਰਨ ਦੇ ਪੱਖ ਦੇ ਵਿੱਚ ਕਦੇ ਨਹੀਂ ਰਿਹਾ ਸੀ। ਤਾਂ ਕਿੰਨੇ ਭਾਗਾਂ ਦੇ ਵਿੱਚ ਵੰਡਣ ਦੀ ਪਲੈਨ ਸੀ? ਇਹ ਕਿਤੇ ਨਹੀਂ ਮਿਲੂ ਤੁਹਾਨੂੰ, ਠੀਕ ਹੈ ਸਾਥੀਓ, ਕਿਉਂਕਿ ਆਪਾਂ ਖੁਦ ਤਿਆਰ ਕੀਤੇ ਆ ਸਵਾਲ। ਇਹਦਾ ਸੀ ਆਪਸ਼ਨ ਆਏਗਾ ਤਿੰਨ, ਤਿੰਨ ਕਿਹੜੇ ਕਿਹੜੇ ਸੀ ਆਪਾਂ ਵੀ ਸਾਰੀ ਚਰਚਾ ਕਰ ਹੀ ਦਿੰਦੇ ਹਾਂ। ਤਾਂ ਤਿੰਨ ਸੀਗੇ ਸਾਥੀਓ, ਪਾਕਿਸਤਾਨ ਬਣਾਉਣਾ ਚਾਹੁੰਦਾ ਸੀ, ਇੱਕ ਹਿੰਦੁਸਤਾਨ ਅਤੇ ਇੱਕ ਪ੍ਰਿੰਸਿਸਤਾਨ। ਪ੍ਰਿੰਸਿਸਤਾਨ ਦਾ ਮਤਲਬ ਭਾਰਤ ਦੀਆਂ ਜਿਹੜੀਆਂ ਸੁਤੰਤਰ ਹੋਣ ਦੀ ਇੱਛਾ ਰੱਖਣ ਵਾਲੀਆਂ ਰਿਆਸਤਾਂ ਸੀ, ਰਿਆਸਤਾਂ ਦਾ ਇੱਕ ਅੱਡ ਦੇਸ਼ ਬਣਾਉਣਾ, ਸੁਤੰਤਰ ਦੇਸ਼ ਬਣਾਉਣਾ ਚਾਹੁੰਦਾ ਸੀ, ਠੀਕ ਹੈ। ਚਰਚਲ ਦੇ ਚੋਣ ਹਾਰਨ ਕਰਕੇ ਇਹ ਸਾਰੀ ਯੋਜਨਾ ਤਰੀ ਤਰਾਈ ਰਹੇਗੀ ਸੀਗੀ। ਜੇ ਚਰਚਲ ਚੋਣ ਜਿੱਤ ਜਾਂਦਾ ਤਾਂ ਵੰਡ ਇਸ ਤਰੀਕੇ ਨਾਲ ਵੀ ਹੋ ਸਕਦੀ ਸੀ, ਠੀਕ ਹੈ, ਪਰ ਉਹਨਾਂ ਦੇ ਅਧੀਨ ਰਹਿੰਦੇ, ਉਹ ਪੂਰਨ ਤੌਰ 'ਤੇ ਸੁਤੰਤਰ ਨਹੀਂ ਕਰਨਾ ਚਾਹੁੰਦਾ ਸੀ, ਇਹ ਤੁਸੀਂ ਯਾਦ ਰੱਖਣਾ, ਠੀਕ ਹੈ। ਸਵਾਲ ਨੰਬਰ 27, ਆਜ਼ਾਦੀ ਘੁਲਾਟੀਏ ਅਰਬਿੰਦੋ ਘੋਸ਼ ਦਾ ਜਨਮ 15 ਅਗਸਤ ਨੂੰ ਹੋਇਆ, ਬਹੁਤ ਘੱਟ ਨੂੰ ਪਤਾ ਹੋਊ ਅਰਬਿੰਦੋ ਘੋਸ਼ ਦਾ ਹੋਇਆ 15 ਅਗਸਤ ਨੂੰ, ਹੈ ਨਾ। ਤਾਂ ਤਰੀਕ ਤਾਂ ਤੁਹਾਨੂੰ ਦੱਸਤੀ ਆਪਾਂ, ਤਾਂ ਸਾਨੂੰ ਦੱਸੋ ਜੀ ਸਾਲ ਕਿਹੜਾ ਸੀ? ਤਾਂ ਸਾਲ ਸਾਥੀਓ 1872 ਸੀਗਾ, ਡੀ ਆਏਗਾ। ਅਗਲਾ ਸਵਾਲ ਆਪਣਾ 28ਵਾਂ, ਲੇਬਰ ਪ੍ਰਧਾਨ ਮੰਤਰੀ ਐਟਲੀ ਨੇ ਭਾਰਤ ਨੂੰ ਕੈਬਨਿਟ ਮਿਸ਼ਨ ਭੇਜਣ ਦਾ ਫੈਸਲਾ ਕਦੋਂ ਕੀਤਾ ਸੀ? ਕੈਬਨਿਟ ਮਿਸ਼ਨ ਦੇ ਤਹਿਤ ਹੀ ਭਾਰਤ ਨੂੰ ਆਜ਼ਾਦੀ ਦਿੱਤੀ ਗਈ ਹੈ। ਤਾਂ ਇਸ ਦਾ ਸਹੀ ਉੱਤਰ ਸਾਥੀਓ ਆਏਗਾ, ਫਰਵਰੀ 1946। ਹੁਣ 46 ਦਾ ਸਾਰਿਆਂ 'ਚ ਫਰਵਰੀ ਵੀ ਹੈ, 19 ਫਰਵਰੀ ਆਏਗਾ ਜੀ, 19 ਫਰਵਰੀ 1946 ਸੀ ਆਪਸ਼ਨ, ਸੀ ਆਪਸ਼ਨ ਸਹੀ ਆ, 19 ਫਰਵਰੀ 1946। ਸਵਾਲ ਨੰਬਰ 29, ਦੇਸ਼ ਦੇ ਪਹਿਲੇ ਸੁਤੰਤਰਤਾ ਦਿਵਸ 'ਤੇ ਕੋਈ ਰਾਸ਼ਟਰੀ ਗੀਤ ਨਹੀਂ ਸੀ, ਦੇਖ ਲਓ ਉਸ ਟਾਈਮ ਕੋਈ ਰਾਸ਼ਟਰੀ ਗੀਤ ਨਹੀਂ ਸੀਗਾ। ਜਨ ਗਣ ਮਨ ਦਾ ਜਿਹੜਾ ਬੰਗਾਲੀ ਸੰਸਕਰਨ 1911 ਵਿੱਚ ਲਿਖਿਆ ਗਿਆ ਸੀ, ਪਰ ਇਸ ਨੂੰ ਡੈਸ਼ ਵਿੱਚ ਸਾਡੇ ਰਾਸ਼ਟਰੀ ਗੀਤ ਵਜੋਂ ਅਪਣਾਇਆ ਗਿਆ ਸੀ, ਬਾਅਦ 'ਚ ਅਪਣਾਇਆ ਗਿਆ, 1947 ਵੇਲੇ ਕੋਈ ਰਾਸ਼ਟਰੀ ਗੀਤ ਨਹੀਂ ਸੀਗਾ। ਤਾਂ ਇਹ ਕਦੋਂ ਅਪਣਾਇਆ ਗਿਆ ਇਹ ਦੱਸੋ ਤੁਸੀਂ, ਮੈਂ ਬਹੁਤ ਸਾਥੀਆਂ ਨੂੰ ਪਤਾ ਹੈ ਜੀ 1950 'ਚ ਅਪਣਾਇਆ ਗਿਆ ਸੀ, 1950 'ਚ। ਅਤੇ ਅੱਜ ਦਾ ਲਾਸਟ ਸਵਾਲ ਇਹਦੇ ਨਾਲ ਖੜ੍ਹ ਜਾਓ, ਆਪਾਂ ਥੋੜ੍ਹੇ ਫੈਕਟ ਵੀ ਸਾਂਝੇ ਕਰ ਲੈਣੇ ਆ, ਇਹਨਾਂ 'ਚ ਵੀ ਸਵਾਲ ਬਣ ਸਕਦੇ ਆ ਸਾਥੀਓ, ਠੀਕ ਹੈ। 27 ਦਸੰਬਰ 1911 ਨੂੰ ਇੰਡੀਅਨ ਨੈਸ਼ਨਲ ਕਾਂਗਰਸ ਦੇ ਸੰਮੇਲਨ ਵਿੱਚ ਇਹ ਗਾਇਆ ਗਿਆ ਸੀ ਪਹਿਲੀ ਵਾਰੀ, ਜਨ ਗਣ ਮਨ, ਠੀਕ ਹੈ। ਅਤੇ ਰਵਿੰਦਰ ਨਾਥ ਟੈਗੋਰ ਦੀ ਜਿਹੜੀ ਭਤੀਜੀ ਸੀ ਸਰਲਾ ਦੇਵੀ ਚੌਧਰਾਣੀ, ਇਹਨੇ ਗਾਇਆ ਸੀਗਾ, ਇਹ ਯਾਦ ਰੱਖਣਾ, ਠੀਕ ਹੈ, ਸਰਲਾ ਦੇਵੀ ਚੌਧਰਾਣੀ। ਅਤੇ ਇਹ ਗੀਤ, ਇੱਕ ਮਿੰਟ, ਇਹ ਗੀਤ ਉਸਨੇ ਸਕੂਲ ਦੇ ਇੱਕ ਪ੍ਰੋਗਰਾਮ 'ਚ ਗਾਇਆ ਸੀ ਸਰਲਾ ਦੇਵੀ ਚੌਧਰਾਣੀ ਨੇ। ਤਾਂ ਵਰਤਮਾਨ 'ਚ ਜਿਹੜੀ ਧੋਣਾ ਆਂਧਰਾ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਹੈਗਾ ਛੋਟਾ ਜਿਹਾ, ਅਤੇ ਉੱਥੋਂ ਮਦਨ ਪਿੱਲੀ ਤੋਂ ਲਈ ਗਈ ਹੈ, ਠੀਕ ਹੈ, ਜਿਹੜੀ ਧੋਣਾ ਇਹਦੀ। ਤਾਂ ਇਹ ਤੱਥ ਸੀ, ਪੁੱਛੇ ਜਾ ਸਕਦੇ ਆ, ਸਰਲਾ ਦੇਵੀ ਚੌਧਰਾਣੀ ਤੁਸੀਂ ਯਾਦ ਰੱਖਣੀ ਹੈਗੀ। ਅੱਜ ਦਾ ਲਾਸਟ ਸਵਾਲ 30ਵਾਂ,
ਭਾਰਤ ਅਤੇ ਪਾਕਿਸਤਾਨ ਵਿਚਾਲੇ ਸੀਮਾ ਰੇਖਾ 15 ਅਗਸਤ ਤੱਕ ਤੈਅ ਨਹੀਂ ਹੋਈ ਸੀ। ਠੀਕ ਹੈ, 15 ਅਗਸਤ ਤੱਕ ਯਾਦ ਰੱਖਣਾ, ਤੈਅ ਨਹੀਂ ਹੋਈ ਸੀ। ਇਹ ਫੈਸਲਾ 10 ਅਗਸਤ ਨੂੰ ਰੈੱਡ ਕਲਿਫ ਲੈਂਡ ਦੀ ਘੋਸ਼ਣਾ ਦੁਆਰਾ ਕੀਤਾ ਗਿਆ ਸੀ। ਇਹ ਰੇਖਾ ਬ੍ਰਿਟਿਸ਼ ਵਕੀਲ ਸਰ, ਇੱਕ ਵਕੀਲ ਸੀਗਾ, ਐਡਵੋਕੇਟ ਸੀ ਸਰ ਸਿਰਲ ਰੈੱਡ ਕਲਿਫ ਨੇ ਖਿੱਚੀ ਸੀ। ਤੈਅ ਲੈਂਡ ਦੀ ਘੋਸ਼ਣਾ ਕਦੋਂ ਕੀਤੀ ਗਈ ਹੈ? ਇਸ ਤੋਂ ਬਾਅਦ ਆਪਾਂ ਥੋੜ੍ਹੇ ਤੱਥ 15 ਅਗਸਤ ਨਾਲ ਸੰਬੰਧਿਤ ਤੁਹਾਡੇ ਨਾਲ ਸਾਂਝੇ ਕਰਾਂਗੇ। ਫਿਰ ਆਪਾਂ ਚਰਚਾ ਕਰਦੇ ਹੋਏ ਤਾਂ ਫਿਰ ਕਲਾਸ ਨੂੰ ਸਟੋਪ ਕਰਾਂਗੇ ਸਾਥੀਓ। ਤਾਂ ਇਹ ਜਿਹੜੀ ਰੈੱਡ ਕਲਿਫ ਲੈਣ ਦੀ ਘੋਸ਼ਣਾ ਕੀਤੀ ਸੀਗੀ 17 ਅਗਸਤ ਨੂੰ ਕੀਤੀ ਹੈ, 17 ਅਗਸਤ। ਠੀਕ ਹੈ, 17 ਅਗਸਤ ਨੂੰ, ਇਹ ਯਾਦ ਰੱਖਣਾ। ਅਤੇ ਹੁਣ ਆਪਾਂ ਕੁਝ ਤੱਥ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਇੱਕ ਮਿੰਟ। ਹੁਣ ਸਾਥੀਓ 3-4 2 ਤੱਥ ਇਕੱਠੇ ਲੈ ਲਿਆ ਕਰਾਂਗੇ ਆਪਾਂ। ਤਾਂ 15 ਅਗਸਤ 1769 ਨੂੰ ਫਰਾਂਸ ਦੇ ਬਾਦਸ਼ਾਹ ਨੈਪੋਲੀਅਨ ਬੋਨਾਪਾਰਟ ਦਾ ਵੀ ਜਨਮ ਹੋਇਆ ਗਾ। ਕਿੱਥੇ ਹੋਇਆ ਸੀ? ਕੋਰਾ ਸਿੱਖਾ। ਫਰਾਂਸ ਦੀ ਕ੍ਰਾਂਤੀ ਨਾਲ ਸੰਬੰਧਿਤ ਲੈਕਚਰ ਕੈਡਰ 'ਚ ਪੁੱਛਿਆ ਜਾ ਸਕਦਾ। 1769 ਨੂੰ ਨੈਪੋਲੀਅਨ ਬੋਨਾਪਾਰਟ ਦਾ ਜਨਮ ਹੋਇਆ ਸੀ ਕੋਰਾ ਸਿੱਖਾ ਟਾਪੂ ਦੇ ਵਿੱਚ। 15 ਅਗਸਤ 1859 ਨੂੰ ਈਸਟ ਇੰਡੀਆ ਕੰਪਨੀ ਨੇ ਕਲਕੱਤੇ ਤੋਂ ਹੁਗਲੀ ਤੱਕ ਪਹਿਲੀ ਰੇਲ ਚਲਾਈ ਸੀਗੀ। ਠੀਕ ਹੈ, ਕਲਕੱਤੇ ਤੋਂ ਹੁਗਲੀ ਤੱਕ ਪਹਿਲੀ ਰੇਲ ਚੱਲਦੀ ਹੈ 15 ਅਗਸਤ ਨੂੰ ਹੀ। ਅਤੇ ਇਹ ਸਾਰਿਆਂ ਨੂੰ ਪਤਾ ਗਾ ਸਭ, ਝੰਡਾ ਕੌਣ ਲਹਿਰਾਉਂਦਾ ਪ੍ਰਧਾਨ ਮੰਤਰੀ, ਇਹ ਰਵਾਇਤ ਕਦੋਂ ਸ਼ੁਰੂ ਹੋਈ ਹੈ? 15 ਅਗਸਤ 1947 ਨੂੰ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਲਾਲ ਜਵਾਹਰ ਲਾਲ ਨਹਿਰੂ ਨੇ ਲਾਲ ਕਿਲ੍ਹੇ 'ਤੇ ਝੰਡਾ ਲਹਿਰਾਇਆ ਸੀ, ਅਤੇ ਲਾਹੌਰੀ ਗੇਟ 'ਤੇ। ਠੀਕ ਹੈ, ਇਹ ਆਪਾਂ ਗੱਲ ਕਰੀ ਗਈ। ਅਤੇ 15 ਅਗਸਤ ਨਾਲ ਸੰਬੰਧਿਤ ਹੋਰ ਤੱਥ ਹੈਗੇ ਨੇ ਸਾਥੀਓ। 15 ਅਗਸਤ 1947 ਨੂੰ ਸ਼ਹੀਦ ਭਗਤ ਸਿੰਘ ਦੇ ਚਾਚਾ ਅਜੀਤ ਸਿੰਘ ਦਾ ਡਲਹੌਜ਼ੀ ਹਿਮਾਚਲ ਪ੍ਰਦੇਸ਼ ਦੇ ਵਿੱਚ ਦੇਹਾਂਤ ਹੋ ਗਿਆ ਸੀ 1947 ਨੂੰ। ਠੀਕ ਹੈ, ਭਗਤ ਸਿੰਘ ਤੋਂ ਬਾਅਦ ਹੁੰਦਾ। ਤਾਂ 15 ਅਗਸਤ 1955 ਨੂੰ ਗੋਆ ਦੀ ਆਜ਼ਾਦੀ ਦੇ ਮਾਰਚ ਦੇ ਵਿੱਚ ਸਾਮਰਾਜੀ ਪੁਰਤਗਾਲੀਆਂ ਦੀਆਂ ਗੋਲੀਆਂ ਨਾਲ ਕਰਨੈਲ ਸਿੰਘ ਇਸਰੂ ਸਮੇਤ ਕਈ ਬੰਦੇ ਸ਼ਹੀਦ ਹੋਏ ਸੀਗੇ 15 ਅਗਸਤ 1947 ਨੂੰ। ਠੀਕ ਹੈ, ਇਹ ਗਜ਼ਰੀ ਸੀਗੇ ਕੁਛ। ਅਤੇ 15 ਅਗਸਤ 1969 ਨੂੰ ਗਦਰੀ ਬਾਬਾ ਹਰੀ ਸਿੰਘ ਉਸਮਾਨ ਦਾ ਵੀ ਦੇਹਾਂਤ ਹੋਇਆ, ਯਾਦ ਰੱਖਣਾ। 1969 ਨੂੰ ਗਦਰੀ ਬਾਬਾ ਹਰਨਾਮ ਸਿੰਘ ਉਸਮਾਨ ਦਾ ਦੇਹਾਂਤ। ਅਤੇ 15 ਅਗਸਤ 1972 ਨੂੰ ਪੱਤਰ ਵਿਹਾਰ ਸਮੇਂ ਪਿੰਨ ਕੋਡ ਲਿਖਣ ਦੀ ਜਿਹੜੀ ਸਭ ਤੋਂ ਪਹਿਲਾਂ ਏਜ ਵੀ ਚੱਲ ਸ਼ੁਰੂ ਹੋਇਆ ਪਿੰਨ ਕੋਡ ਲਿਖਣਾ, ਜਿਵੇਂ ਹੁਣ ਬਠਿੰਡੇ ਦਾ 151001 ਆ, ਹਰ ਇੱਕ ਦਾ ਅਲੱਗ ਅਲੱਗ ਪਿੰਨ ਕੋਡ ਆ। ਅਤੇ ਬਸ ਥੋੜ੍ਹੇ ਜਿਹੇ ਫੈਕਟ ਰਹਿਗੇ, ਲਾਸਟ ਹੀ ਨੇ 3 ਫੈਕਟ, ਇਹ ਸਿੰਪਲ ਨੇ ਸਾਥੀਓ। 15 ਅਗਸਤ 1974 ਨੂੰ ਸ਼ੇਖ ਮੁਜੀਬ ਰਹਿਮਾਨ ਦੀ ਹੱਤਿਆ ਹੋਈ ਹੈ, ਤਾਂ ਇਹ ਵੀ ਇੱਕ ਨੇਤਾ ਸੀਗਾ। ਅਤੇ ਪੰਜਾਬੀ ਟ੍ਰਿਬਿਊਨ ਅਖਬਾਰ ਸ਼ੁਰੂ ਹੋਇਆ ਜੀ 15 ਅਗਸਤ ਨੂੰ ਹੀ, 1978 ਨੂੰ ਸ਼ੁਰੂ ਹੋਇਆ ਸੀਗਾ, ਇਹ ਵੀ ਯਾਦ ਰੱਖਣਾ। ਅਖਬਾਰਾਂ ਨਾਲ ਸੰਬੰਧਿਤ ਪੁੱਛੇ ਜਾ ਸਕਦੇ ਆ, ਜੁਜੀਸ ਨੈੱਟ ਦੇ ਵਿੱਚ ਅਖਬਾਰ ਪੁੱਛਦੇ ਆ ਜੀ। ਤਾਂ ਲਾਸਟ ਫੈਕਟ ਅੱਜ ਦਾ, 1995 ਵਿੱਚ 15 ਅਗਸਤ ਦੀ ਇਹ ਯਾਦ ਰੱਖਣੀ ਡੇਟ ਅੱਜ ਦਾ ਦੇਣਾ, ਭਾਰਤ ਵਿੱਚ ਇੰਟਰਨੈੱਟ ਦੀ ਵੀ ਸ਼ੁਰੂਆਤ ਹੋਈ ਸੀ 1995 ਨੂੰ। ਅਤੇ ਇਹ ਸੀ ਕੁਝ ਤੱਥ ਦੇ ਸਵਾਲ 15 ਅਗਸਤ ਨਾਲ ਸੰਬੰਧਿਤ, ਹੋਰ ਵੀ ਹੈ। ਠੀਕ ਹੈ, ਚਲੋ ਇੱਕ ਲਾਸਟ ਸਵਾਲ ਕਰ ਦਿੰਦੇ ਹਾਂ। 15 ਅਗਸਤ 1999 ਨੂੰ ਦੂਰਦਰਸ਼ਨ ਤੋਂ ਖਬਰਾਂ ਦਾ ਚੈਨਲ ਡੀ ਡੀ ਨਿਊਜ਼ ਵੀ ਸ਼ੁਰੂ ਹੋਇਆ ਸਾਥੀਓ, ਡੀ ਡੀ ਨਿਊਜ਼ ਸ਼ੁਰੂ ਹੋਇਆ। ਠੀਕ ਹੈ, ਤਾਂ ਹੁਣ ਆਪਾਂ ਦੂਜੀ ਸੰਸਾਰ ਜੰਗ ਬਾਰੇ ਆਪਾਂ ਗੱਲ ਕਰ ਹੀ ਲਈ। ਕਈ ਕਹਿੰਦੇ ਕਿ ਦੂਜੀ ਸੰਸਾਰ ਜੰਗ ਕਾਰਨ ਇੰਗਲੈਂਡ ਦਾ ਦਿਵਾਲੀਆਪਣ ਨਿਕਲ ਗਿਆ, ਇਸ ਕਰਕੇ ਅੰਗਰੇਜ਼ਾਂ ਨੂੰ ਮਜਬੂਰ ਭਾਰਤ ਨੂੰ ਆਜ਼ਾਦ ਕਰਨਾ ਪਿਆ। ਤਾਂ ਅਖੀਰ 'ਤੇ ਆਪਾਂ ਦੁਬਾਰਾ ਫਿਰ ਆਪਾਂ ਨੂੰ ਸਭ ਨੂੰ ਸ਼ਰਧਾਂਜਲੀ ਭੇਟ ਕਰਨੀ ਚਾਹੀਦੀ, ਜਿਨ੍ਹਾਂ ਨੇ ਲਗਾਤਾਰ ਕੁਰਬਾਨੀਆਂ ਦਿੱਤੀਆਂ ਨੇ, ਆਜ਼ਾਦੀ ਲਈ ਲੜੇ ਨੇ, ਆਪਣੇ ਪਰਿਵਾਰਾਂ ਦੀ ਪਰਵਾਹ ਨਹੀਂ ਕੀਤੀ। ਠੀਕ ਹੈ, ਬਹੁਤ ਉਹਨਾਂ ਨੂੰ ਵੀ ਸ਼ਰਧਾਂਜਲੀ ਦੇਣੀ ਚਾਹੀਦੀ, ਜੋ ਕਿ ਪੰਜਾਬ ਦੇ ਉਜਾੜ ਦੇ ਟਾਈਮ ਬਹੁਤ ਬੰਦੇ ਮਰ ਗਏ, ਕਿਉਂਕਿ ਉਹ ਲਾਲਚ ਕਾਰਨ ਵੀ ਮਰੇ ਨੇ, ਬਹੁਤ ਬੰਦਿਆਂ ਨੂੰ ਲਾਲਚ ਸੀਗਾ। ਠੀਕ ਹੈ, ਇਹ ਤੁਸੀਂ ਯਾਦ ਰੱਖਣਾ, ਧਿਆਨ ਰੱਖਣਾ ਸਾਥੀਓ। ਅਤੇ ਇਸ 'ਤੇ ਚਰਚਾ ਵੀ ਹੋਰ ਵੀ ਕੀਤੀ ਜਾ ਸਕਦੀ ਹੈ। ਤਾਂ ਆਪਾਂ ਸਭ ਨੂੰ ਸ਼ਰਧਾਂਜਲੀ ਭੇਟ ਕਰਨੀ ਚਾਹੀਦੀ ਹੈ, ਅਤੇ ਉਹਨਾਂ ਨੂੰ ਸਲਿਊਟ ਕਰਨਾ ਚਾਹੀਦਾ ਜਿਹੜੇ ਆਪਣੇ ਲਗਾਤਾਰ ਦੇਸ਼ ਲਈ ਲੜ ਰਹੇ ਸੀਗੇ, ਅਤੇ ਚੰਗੀ ਇੱਕ ਭਾਵਨਾ ਲੈ ਕੇ ਦੇਸ਼ ਲਈ ਚੱਲ ਰਹੇ ਸੀ। ਤਾਂ ਦੇਸ਼ ਦਾ ਕਨਸੈਪਟ ਹਰ ਇੱਕ ਲਈ ਅਲੱਗ ਹੁੰਦਾ, ਕਈ ਲਈ ਪੰਜਾਬ ਦੇਸ਼ ਹੈ, ਕਈਆਂ ਲਈ ਮਾਲਵਾ ਦੇਸ਼ ਹੈ, ਕਈਆਂ ਲਈ ਮਾਝਾ ਦੇਸ਼ ਹੈ, ਕਈਆਂ ਲਈ ਦੁਆਬਾ, ਕਈਆਂ ਲਈ ਆਪਣਾ ਪਿੰਡ ਵੀ ਦੇਸ਼ ਹੋ ਸਕਦਾ। ਰਾਸ਼ਟਰਵਾਦ ਦੀ ਭਾਵਨਾ ਇਹ ਜਦੋਂ ਕਾਂਗਰਸ ਬਣਦੀ ਹੈ, ਇਸ ਤੋਂ ਬਾਅਦ ਹੀ ਜ਼ਿਆਦਾ ਸ਼ੁਰੂ ਹੁੰਦੀ ਹੈ। ਠੀਕ ਹੈ, 1885 ਤੋਂ ਬਾਅਦ ਰਾਸ਼ਟਰਵਾਦ ਹੀ ਸਾਰੇ ਜਿਹੜੇ ਝਗੜੇ ਦੀ ਮੂਲ ਜੜ ਆ, ਨੈਸ਼ਨਲਿਜ਼ਮ, ਇਹ ਸਾਰੇ ਝਗੜੇ ਦੀ ਜੜ ਆ। ਜਦੋਂ ਸਾਡੇ 'ਚ ਆਪਣੇ ਮਨ ਦੀ ਭਾਵਨਾ ਆ ਜਾਵੇ ਵੀ ਆਪਣਾ ਅਸੀਂ ਸਿੱਖ ਹਾਂਗੇ,
सिख ही साढ़े है मुसलमान साढ़े विरोधी है ठीक है फिर मुसलमाना ना लड़ांगे कतलोगार तो होगी ठीक है। तो जे असी सारा एक भाईचारा जिमें कबीर साहब का श्लोक अवल अल्ला नूर पाया कुदरत के सब बंदे उस पर चलेंगे तो कतलोगार तो घट होगी मेल मिलाप ज़्यादा रहू इंसान इंसान के तौर पर समझेंगे। तो अखीर के सारे साथियों बहुत बहुत धन्यवाद सारे साथियों एंड तक जुड़न लिये जेकर मेरा कोई विचार तुहानू ठेस पहुँचाया तो आप माफ़ी चाहते हैं तो उसके द्वारा तुम कमेंट कर सकते उस चर्चा की जा सकती है। थैंक यू साथियों तो लगातार जुड़े हुए साथियों का धन्यवाद जो लगातार अपने जुड़े हुए हैं तो वीडियो लगातार शेयर कर रहे हैं। थैंक यू साथियों।